ਨਸ਼ਾ ਪਾਣੀ ਦਿੱਤਾ, ਅਮਲੀ ਨੇ ਨਸ਼ਾ ਕੀਤਾ ਤਾਂ ਬਾਗ ਬਹਾਰ ਹੋ ਗਿਆ। ਅਮਲੀ ਤੇ ਛਾਲਾ ਮਾਰ ਲਾ ਗਿਆ, ਜਦ ਨਸ਼ਾ ਪੂਰਾ ਹੋ ਗਿਆ ਲਾ ਕੇ ਹਥਿਆਰ ਹੋ ਕੇ ਸਵਾਰ ਲਓ ਜੀ ਹੁਣ ਮੇਰੂ ਪੋਸਤੀ ਜੰਗ ਨੂੰ ਚੜ ਪਿਆ। ਜਦ ਜੰਗ ਨੂੰ ਤੁਰਿਆ ਜਾਂਦਾ ਪਿੰਡੋਂ ਬਾਹਰ ਨਿਕਲਿਆ, ਬਾਹਰਲੇ ਪਾਸੇ ਦੇਖਿਆ ਤਾਂ ਵਿਹਲੀ ਮੈਦਾਨ ਦੇ ਵਿੱਚ ਦੁਨੀਆਂ ਦਾ ਮਜਮਾ ਲੱਗਿਆ ਹੈ, ਲੋਕ ਇਕੱਠੇ ਹੋਏ। ਕਹਿੰਦਾ ਇੱਥੇ ਕੀ ਹੋ ਗਿਆ ਯਾਰ, ਪਹਿਲਾਂ ਇਹ ਦੇਖ ਲੈਂਦੇ ਹਾਂ। ਜਦ ਮਜਮੇ ਦੇ ਵਿੱਚ ਅੱਗੇ ਨੂੰ ਵੜ ਕੇ ਦੇਖਿਆ ਤਾਂ ਮੁੰਡੇ ਕਬੱਡੀ ਖੇਡ ਕਬੱਡੀ ਖੇਡਣ ਦੇ ਵਿੱਚ ਖੜ ਕੇ ਦੇਖਣ ਲੱਗ ਗਿਆ। ਕਹਿੰਦਾ ਕਬੱਡੀ ਤਾਂ ਦੇਖ ਲਈਏ ਕਿਹੜੇ ਕਿਹੜੇ ਮੁੰਡੇ ਖੇਡਦੇ ਆ। ਹੁਣ ਕਬੱਡੀ ਦੇਖਣ ਲੱਗ ਗਿਆ, ਇੱਕ ਮੁੰਡਾ ਜਦ ਰੇੜ ਪਾ ਕੇ ਜਾਵੇ ਕਿਸੇ ਤੋਂ ਫੜਿਆ ਫੜਿਆ ਹੀ ਨਾ ਜਾਵੇ। ਉਹਨੇ ਲਾ ਕੇ ਹਥਿਆਰ ਸਾਰੇ ਰੱਖ ਦੇ, ਕਹਿੰਦਾ ਪਹਿਲਾਂ ਇਹਦੇ ਨਾਲ ਨਿਬੜੀ, ਕਹਿੰਦਾ ਫੇਰ ਜੰਗ ਲੜਾਂਗੇ। ਲਾ ਕੇ ਲਾਂਗਰ ਕੱਸ ਕੇ ਨੰਗੋਟਾ ਮੈਦਾਨ 'ਚ ਆ ਗਿਆ, ਨਸ਼ਾ ਕੀਤਾ ਹੋਇਆ ਸੀ। ਉਹ ਮੁੰਡਾ ਭੱਜ ਗਿਆ, ਏਦਾਂ ਕਰਕੇ ਫੜਨ ਲੱਗਿਆ, ਉਹ ਤਾਂ ਪਰੇ ਹੋ ਗਿਆ, ਕੋਡਾ ਦੇ ਹੱਥ ਰਹਿ ਗਏ, ਕੋਡੇ ਦਾ ਕੋਡਾ ਹੀ ਰਹਿ ਗਿਆ, ਸਿੱਧਾ ਹੀ ਨਹੀਂ ਹੋ ਗਿਆ। ਨਸ਼ਾ ਜੀ ਉਹ ਇੰਨਾ ਕੀਤਾ ਹੋਇਆ ਸੀ। ਮੁੰਡੇ ਕਬੱਡੀ ਕਬੱਡੀ ਖੇਡ ਕੇ ਚਲੇ ਗਏ, ਖੜਾ ਰਹਿਣ ਦੇ ਉਹ ਨਸ਼ਈ ਬੰਦਾ, ਅਮਲੀ ਬੰਦਾ ਹੈ। ਹੁਣ ਕੁਛ ਨਾ ਕਿਹਾ, ਲਓ ਜੀ ਉਹ ਘਰ ਨੂੰ ਚਲੇ ਗਏ। ਦਿਨ ਛਿਪਕਿਆ, ਰਾਤ ਪੈ ਗਈ, ਸਾਰੀ ਰਾਤ ਲੰਘ ਗਈ, ਉਹਦੇ ਨਸ਼ਾ ਨਹੀਂ ਉਤਰਿਆ। ਜਦ ਨਸ਼ਾ ਨਾ ਉਤਰਿਆ, ਦਾਨਾ ਦਾ ਟਾਈਮ ਹੋ ਗਿਆ, ਪਿੰਡ ਦੀ ਚੂੜੀ ਗੋਹਾ ਇਕੱਠਾ ਕਰਕੇ ਟੋਕਰੀ ਦੇ ਵਿੱਚ ਪਾ ਕੇ ਪਿੰਡੋਂ ਬਾਹਰ ਰੂੜੀ ਤੇ ਸਿੱਟਣ ਚਲੀ। ਜਦ ਸਿੱਟ ਕੇ ਮੁੜੀ, ਜਦ ਥੋੜੀ ਜਿਹੀ ਪੈ ਫਟ ਗਈ, ਬੰਦੇ ਦਾ ਮਾੜਾ ਜਿਹਾ ਨਜ਼ਰ ਆਉਣ ਲੱਗ ਗਿਆ ਕੁਛ, ਉਹਨੇ ਦੇਖਿਆ ਵੀ ਹਨੇਰੇ ਦੇ ਵਿੱਚ ਕੋਈ ਲੱਕੜ ਦਾ ਖੁੰਡ ਖੜਾ ਹੈ। ਉਹਨੇ ਕਿਹਾ ਮੈਂ ਟੋਕਰਾ ਝਾੜ ਲਵਾਂ। ਇਸ ਤਰ੍ਹਾਂ ਕਰਕੇ ਮੇਰੂ ਦੇ ਮਾਰਿਆ, ਜਦ ਲੱਕ 'ਚ ਟੋਕਰਾ, ਉਹਨੇ ਸੁਰਤ ਪੱਟੀ ਤੇ ਪਾ ਕੇ ਚੂੜੀ ਦੇ ਚੱਡਿਆਂ ਦੇ ਹੱਥ ਕੋਟੀ ਕੋਟੀ ਕਰਦੇ ਨੇ, ਦਰੈਕ ਦੇ ਕੇ ਥੱਲੇ ਮਾਰੀ। ਕਹਿੰਦੀ ਵੀ ਮੈਂ ਤਾਂ ਚੂੜੀ ਹਾਂ, ਕਹਿੰਦਾ ਭੈਣ ਦੇਣਾ ਹੀ ਹੈ ਕਬੱਡੀ ਖੇਡਦੇ ਆ ਚ, ਤੈਨੂੰ ਨੀ ਪਤਾ ਮੁੰਡੇ ਕਬੱਡੀ ਖੇਡਦੇ ਆ। ਉਹ ਕਹਿੰਦੀ ਕਿਹੜੀ ਕਬੱਡੀ, ਉਹਨੇ ਜਦ ਅੱਖਾਂ ਪੱਟ ਕੇ ਦੇਖੋ ਇਹਦਾ ਜਨਾਨੀ ਖੜੀ ਹੋ। ਉਸ ਵੇਲੇ ਲਓ ਜੀ ਭੱਜ ਤੁਰਿਆ ਘਰ ਨੂੰ, ਨਸ਼ਾ ਮੁੱਕ ਗਿਆ। ਨਸ਼ਾ ਜਾ ਕੇ ਫੇਰ ਕੀਤਾ, ਫੇਰ ਨਸ਼ਾ ਪਾਣੀ ਕਰਕੇ ਦਿਨ ਦੇ ਚੜ੍ਹਾ ਦੇ ਨਾਲ ਹੋ ਕੇ ਤਿਆਰ ਐ ਪਾ ਕੇ ਘੁੱਟ ਤੇ ਕਾਠੀਆਂ ਫੜ ਕੇ ਹੱਥ 'ਚ ਰੱਖ, ਲਓ ਜੀ ਮੇਰੂ ਪੋਸਤੀ ਹੁਣ ਜੰਗ ਨੂੰ ਚੱਲ ਪਿਆ। ਲਓ ਜੀ ਚੜਿਆ ਮੇਰੂ ਪੋਸਤੀ, ਹੱਥ ਸੱਜੇ ਫੜੀ ਬੰਦੂਕ, ਠੱਠੇ ਮੁਗਲਾਂ ਦੇ ਜਾ ਕੇ ਅਮਲੀ ਮਹਿਲ ਸਲੂਕ, ਕਹਿੰਦਾ ਅਸੀਂ ਤੇਗਾ ਮਾਰਦਾ, ਹੱਥ ਰੱਖਿਆ ਤੇਜ ਤੇ ਸੂਤ, ਦਿਲ ਕਾਰਾ ਬੋਲਦਾ, ਕੱਢੇ ਮੁਗਲਾਂ ਦੀ ਕੂਕ, ਖੜਾ ਛੂਟੇ ਮਾਰਦਾ ਜਿਉਂ ਬਿਰਸ਼ ਨੂੰ ਊਟ ਆ ਕਰ ਸਿਖਰ ਦੁਪਹਿਰਾ ਢਲ ਗਿਆ। ਬਈ ਹੋ ਗਿਆ ਕੰਮ ਕਸੂਤ, ਪੀੜਕਾ ਮੇਰੇ ਨੂੰ ਆ ਗਈ ਆ, ਨਸ਼ਾ ਗਿਆ ਅਮਲੀ ਦਾ ਮੂਕ, ਪੀੜਕਾ ਮੇਰੇ ਨੂੰ ਆ ਗਿਆ, ਨਸ਼ਾ ਗਿਆ ਅਮਲੀ ਦਾ ਮੂਕ, ਮੁੜ ਕੇ ਕੋਲ ਨਦੀ ਦੇ ਆ ਗਿਆ, ਬਲ ਸ਼ੇਰਾਂ ਦਾ ਰੂਪ, ਕਹਿੰਦੇ ਤੇਰਾ ਦੁੱਲਾ ਬੀਦੀ ਹੋ ਗਿਆ, ਮੈਂ ਅਮਲੀ ਬਣਿਆ ਰਜਪੂਤ, ਜਿਹੜਾ ਖੱਜਿਆ ਕਦੇ ਨੀ ਬਸਿਆ, ਮੈਂ ਝੜੀਆਂ ਲਾ ਕੇ ਭਰਿਆ ਸੂਤ, ਕਹਿੰਦਾ ਜੇ ਹੁੰਦਾ ਗੋਲਾ ਫੀਮਦਾ ਉਹ ਤੰਬੂ ਦਿੰਦਾ ਮੁਗਲਾਂ ਤੇ ਫੂਕ ਕਹਿੰਦਾ।